ਬਾਈ ਜੀ ਸੱਚੋ ਸੱਚੀ ਦੱਸਿਓ ਵੀ ਇੰਡੀਆ ਦੇ ਵਿੱਚ ਕਿੰਨਿਆਂ ਕਦੇ ਘਰਾਂ ਦੇ ਵਿੱਚ ਇਹ ਰਾਮ ਤੋਰੀਆਂ ਦੀਆਂ ਬੇਲਾਂ ਹੁੰਦੀਆਂ ਸੀ। ਜਦੋਂ ਆਪਾਂ ਇੰਡੀਆ ਹੁੰਦੇ ਸੀ ਉਦੋਂ ਬਾਹਲਾ ਮਤਲਬ ਇਹਨਾਂ ਦੀ ਸਬਜ਼ੀ ਆਪਾਂ ਪਸੰਦ ਨਹੀਂ ਕਰਦੇ ਸੀਗੇ, ਤੇ ਪਰ ਇੱਥੇ ਆ ਕੇ ਪਤਾ ਲੱਗਾ ਵੀ ਇਹ ਤਾਂ ਸਿਹਤ ਲਈ ਬਹੁਤ ਗੁਣਕਾਰੀ ਹੁੰਦੀਆਂ। ਤੇ ਇਸ ਕਰਕੇ ਕਿਉਂਕਿ ਇੱਥੇ ਮਤਲਬ ਆਪਾਂ ਨੂੰ ਪਤਾ ਲੱਗਾ ਵੀ ਇਹ ਜਿਹੜੀਆਂ ਆਮ ਹੀ ਸਾਡੇ ਘਰਾਂ 'ਤੇ ਉੱਗ ਖੜ੍ਹਦੀਆਂ ਸੀ, ਤੇ ਆਪਾਂ ਬਹੁਤਾ ਪਸੰਦ ਨਹੀਂ ਕਰਦੇ ਹੁੰਦੇ ਸੀ। ਪਰ ਦੱਸਿਓ ਜ਼ਰੂਰ ਵੀ ਕਿੰਨਿਆਂ ਕਦੇ ਘਰਾਂ ਦੇ ਵਿੱਚ ਹੁੰਦੀਆਂ ਸੀ ਅਤੇ ਉੱਥੇ ਤੁਸੀਂ ਪਸੰਦ ਕਰਦੇ ਸੀ ਇਹਨਾਂ ਨੂੰ ਜਾਂ ਨਹੀਂ, ਜਾਂ ਇੱਥੇ ਆ ਕੇ ਮਤਲਬ ਹੁਣ ਜ਼ਿਆਦਾ ਪਸੰਦ ਕਰਦੇ ਹੋ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿੰਨੇ ਵੀ ਪ੍ਰਕਿਰਤੀ ਨੂੰ ਪਿਆਰ ਕਰਨ ਵਾਲੇ ਆ, ਬਹੁਤ ਬਹੁਤ ਧੰਨਵਾਦ।